ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਇੱਕ ਸਪੈਸ਼ਲ ਕਮੈਂਟ ਆਇਆ ਹੈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਪਟਿਆਲਾ ਸ਼ਾਹੀ ਪੱਗ ਅਤੇ ਸੈਮੀ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਡਿਫਰੈਂਸ ਕੀ ਹੈ। ਸੋ ਅੱਜ ਤੁਹਾਨੂੰ ਅਸੀਂ ਉਹ ਦੱਸਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ A1 ਟਰਬਨ ਸੈਂਟਰ ਦੇ ਆਫੀਸ਼ੀਅਲ YouTube ਚੈਨਲ ਦੇ ਵਿੱਚ, ਜਿਹੜਾ ਕਿ YouTube ਦਾ ਪਹਿਲਾ ਵੈਰੀਫਾਈਡ ਦਸਤਾਰ ਸਿਖਲੇ ਚੈਨਲ ਹੈ। ਸਾਡਾ A1 ਟਰਬਨ ਸੈਂਟਰ ਪਟਿਆਲੇ ਦੇ ਵਿੱਚ ਹੈ, ਤ੍ਰਿਪੜੀ ਰੋਡ ਤੇ ਮੇਨ ਰੋਡ ਦੇ ਉੱਪਰ ਹੈ। ਇਹਦਾ ਐਡਰੈਸ ਜਿਹੜਾ ਸਕਰੀਨ ਤੇ ਉੱਪਰ ਲਿਖਿਆ ਆ ਰਿਹਾ। ਤੁਸੀਂ ਸਾਡੇ ਕੋਲੋਂ ਦਸਤਾਰਾਂ ਦਾ ਅਲੱਗ-ਅਲੱਗ ਰੰਗਾਂ ਦੇ ਵਿੱਚ ਦਸਤਾਰਾਂ ਦਾ ਕੱਪੜਾ ਵੀ ਲੈ ਸਕਦੇ ਹੋ, ਜਿਹੜਾ ਕਿ ਡਬਲ ਵਾਸ਼ ਕੱਪੜਾ ਹੁੰਦਾ ਹੈ ਐਂਡ ਗਰੰਟੀ ਵਾਲਾ ਕੱਪੜਾ ਹੁੰਦਾ ਹੈ। ਐਂਡ ਇਹ ਕੱਪੜਾ ਅਸੀਂ ਪੂਰੇ ਵਰਲਡ ਦੇ ਵਿੱਚ ਕਿਸੇ ਵੀ ਸ਼ਹਿਰ, ਕਿਸੇ ਵੀ ਦੇਸ਼ ਦੇ ਡਿਲੀਵਰ ਕਰ ਦਿੰਦੇ ਹਾਂ। ਸੋ ਕੱਪੜਾ ਤੁਸੀਂ ਆਰਡਰ ਕਰਨ ਲਈ ਜਾਣਾ ਹੈ shahipagturban.com ਅਤੇ turbancenter.com ਤੇ ਜਿਹੜੇ ਮੇਰੇ ਵੀਰ ਇੰਡੀਆ ਤੋਂ ਬਾਹਰ ਰਹਿੰਦੇ ਨੇ, ਉਹਨਾਂ ਨੇ 98038262 ਪਰ ਸੰਪਰਕ ਕਰਕੇ ਆਪਣਾ ਆਰਡਰ ਬੁੱਕ ਕਰਾਉਣਾ ਹੈ। ਸੋ ਸ਼ੁਰੂਆਤ ਕਰਦੇ ਹਾਂ ਵੀਡੀਓ ਦੀ, ਜਿਸ ਵਿੱਚ ਤੁਹਾਨੂੰ ਦੱਸਾਂਗੇ ਕਿ ਪਟਿਆਲਾ ਸ਼ਾਹੀ ਪੱਗ ਤੇ ਸੈਮੀ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਡਿਫਰੈਂਸ ਕੀ ਹੁੰਦਾ ਹੈ। ਸੋ ਸੈਮੀ ਪਟਿਆਲਾ ਸ਼ਾਹੀ ਤੇ ਪਟਿਆਲਾ ਸ਼ਾਹੀ ਦੇ ਡਿਫਰੈਂਸ ਦੱਸਣ ਲਈ ਮੈਂ ਇੱਕ ਛੋਟਾ ਜਿਹਾ ਤਰੀਕਾ ਜਿਹੜਾ ਨਵਾਂ ਅਪਣਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਹਾਨੂੰ ਅਸੀਂ ਡਰਾਅ ਕਰਕੇ ਦਿਖਾ ਦਿੰਦੇ ਹਾਂ ਕਿ ਪਹਿਲਾਂ ਪਟਿਆਲਾ ਸ਼ਾਹੀ ਪੱਗ ਐਕਚੁਅਲੀ ਹੁੰਦੀ ਕੀ ਹੈ। ਸੋ ਪਟਿਆਲਾ ਸ਼ਾਹੀ ਪੱਗ ਅਤੇ ਸੈਮੀ ਪਟਿਆਲਾ ਸ਼ਾਹੀ ਪੱਗ, ਪਹਿਲੀ ਗੱਲ ਤਾਂ ਇਹ ਦੋਨੋਂ ਪੱਗਾਂ ਦਾ ਆਪਸ 'ਚ ਕਨੈਕਸ਼ਨ ਆ। ਪਟਿਆਲਾ ਸ਼ਾਹੀ ਪੱਗ ਦੇ ਵਿੱਚ ਪੱਲੇ ਰਾਈਟ ਸਾਈਡ ਤੋਂ ਥੱਲੇ ਆਉਂਦੇ ਨੇ, ਠੀਕ ਹੈ ਜੀ। ਲੜ ਜਿਹੜੇ ਹੁੰਦੇ ਨੇ ਰਾਈਟ ਸਾਈਡ ਤੋਂ ਥੱਲੇ ਪ੍ਰੋਪਰਲੀ ਆਉਂਦੇ ਨੇ 1-1 ਇੰਚ ਦੇ ਗੈਪ ਤੇ ਲੈਫਟ ਸਾਈਡ ਤੋਂ ਉੱਦਾਂ ਹੀ ਉੱਪਰ ਜਾਂਦੇ ਨੇ। ਸੋ ਪਹਿਲਾਂ ਅਸੀਂ ਉਹ ਡਰਾਅ ਕਰਾਂਗੇ, ਠੀਕ ਹੈ ਜੀ। ਉਹ ਪਹਿਲਾਂ ਦੇਖਾਂਗੇ ਆਪਾਂ ਕਿ ਇਹਦੇ ਕਿੱਦਾਂ ਲੁੱਕ ਬਣਦੀ ਹੈ ਪਟਿਆਲਾ ਸ਼ਾਹੀ ਪੱਗ ਦੀ, ਪ੍ਰੋਪਰ ਪਟਿਆਲਾ ਸ਼ਾਹੀ ਜਿਹੜੀ ਹੁੰਦੀ ਆ। ਸੋ ਪਟਿਆਲਾ ਸ਼ਾਹੀ ਪੱਗ ਲਈ ਸਭ ਤੋਂ ਪਹਿਲਾਂ ਇਹ ਲੁੱਕ ਬਣਦੀ ਹੈ ਦੀ ਪਟਿਆਲਾ ਸ਼ਾਹੀ ਦੀ, ਇੱਕ ਸਾਈਡ ਤੋਂ ਪ੍ਰੋਪਰ ਉੱਪਰ ਐਂਡ ਇੱਕ ਸਾਈਡ ਤੋਂ ਨੀਚੇ, ਠੀਕ ਹੈ ਜੀ। ਕੁਛ ਇਸ ਤਰੀਕੇ ਨਾਲ। ਇਹ ਜਸਟ ਇੱਕ ਰਫ ਡਰਾਇੰਗ ਆ, ਠੀਕ ਹੈ ਜੀ। ਇਹਨੂੰ ਤੁਸੀਂ ਸੀਰੀਅਸਲੀ ਨਾ ਲੈ ਲੈਣਾ ਕਿ ਹਾਂ ਵੀ ਨਹੀਂ ਇੱਦਾਂ ਦੀ ਨਹੀਂ ਹੁੰਦੀ, ਇੰਨੀ ਰਫ ਥੋੜੀ ਹੁੰਦੀ ਹੈ, ਠੀਕ ਹੈ। ਇਹ ਜਸਟ ਸਮਝਾਉਣ ਵਾਸਤੇ ਆ। ਲਓ ਜੀ, ਇਹ 6 ਲੜ ਆ ਗਏ, 1 2 3 4 5 ਅਤੇ 6, ਠੀਕ ਹੈ ਜੀ। ਇਹ ਲਓ ਜੀ, ਇਹ ਪੱਲੇ ਲੱਗ ਗਏ ਲਾਸਟ ਆ। ਇੱਥੇ ਆਪਾਂ ਥੋੜੇ ਪੱਲੇ ਉੱਪਰਲੇ ਦਿਖਾ ਦਿੰਦੇ ਹਾਂ। ਲਓ ਜੀ, ਆਹ ਪੱਲੇ ਉੱਪਰ ਵਾਲੇ ਆ ਗਏ। ਹਾਈਲਾਈਟ ਕਰ ਦਿੰਦੇ ਆਪਾਂ ਥੋੜਾ ਜਿਹਾ ਇਹਨੂੰ, ਤਾਂ ਖੀਲਾ ਪੱਲਾ ਦਿਖੇ। ਇਹ ਆ ਗਿਆ ਆਪਣਾ ਲਾਸਟ ਵਾਲਾ। ਲਓ ਜੀ, ਠੀਕ ਹੈ ਜੀ। ਕੁਛ ਇਸ ਤਰੀਕੇ ਨਾਲ ਜਿਹੜੀ ਪਟਿਆਲਾ ਸ਼ਾਹੀ ਪੱਗ ਇਹ ਮੰਨੀ ਜਾਂਦੀ ਆ। ਐਂਡ ਇਸ ਤੋਂ ਬਾਅਦ ਜਿਹੜੀ ਆਪਣੀ ਸੈਮੀ ਪਟਿਆਲਾ ਸ਼ਾਹੀ ਹੁੰਦੀ ਆ, ਉਹਦੇ ਵਿੱਚ ਰਾਈਟ ਸਾਈਡ ਤੋਂ ਲੜਾਂ ਦਾ ਗੈਪ ਜਿਹੜਾ ਘੱਟ ਹੁੰਦਾ ਹੈ ਅਤੇ ਲੈਫਟ ਸਾਈਡ ਤੋਂ ਵੀ ਓਬਵੀਅਸਲੀ ਉੱਦਾਂ ਹੀ ਘੱਟ ਹੁੰਦਾ ਹੈ। ਐਂਡ ਇਹ ਪੱਗ ਜਿਹੜੀ ਹੈ ਕੁਛ ਹੱਦ ਤੱਕ ਜਿਹੜੀ ਮਤਲਬ ਕਿ ਮੋਰਨੀ ਮਿਕਸ ਜਿਹਾ ਹੁੰਦਾ ਪਾਰਟ ਇਹਦਾ, ਠੀਕ ਹੈ ਜੀ। ਮੋਰਨੀ ਮਿਕਸ ਨੂੰ ਮੰਨ ਕੇ ਚੱਲਦੇ ਅਸੀਂ ਅੱਗੇ ਚੱਲਦੇ ਹਾਂ ਆਪਾਂ। ਲਓ ਜੀ, ਹੁਣ ਇਸੇ ਪਟਿਆਲਾ ਸ਼ਾਹੀ ਪੱਗ ਨੂੰ ਆਪਾਂ ਹਲਕਾ ਚੇਂਜ ਕਰਾਂਗੇ। ਤਾਂ ਉਹਦੇ ਲਈ ਆਪਾਂ ਕੀ ਕੀਤਾ ਹੈ ਕਿ ਇਹ ਜਿਹੜੇ ਪੱਲੇ ਸੀ ਉੱਪਰ ਵਾਲੇ ਉਹ ਸ਼ੋ ਨਹੀਂ ਕੀਤੇ, ਠੀਕ ਹੈ ਜੀ। ਇਸ ਟਾਈਮ ਤੁਸੀਂ ਇਹ ਦੋ ਦਸਤਾਰਾਂ ਨੂੰ ਜਿਵੇਂ ਦੇਖ ਰਹੇ ਹੋ, ਇਹ ਇੱਦਾਂ ਨਹੀਂ ਦਿਖਣਗੀਆਂ। ਤੁਹਾਨੂੰ ਮੈਂ ਹੁਣ ਦਿਖਾ ਦਿੰਦਾ। ਜਿਹੜੀ ਆਪਣੀ ਨੀਲੀ ਪੱਗ ਆ ਉਹ ਆਪਾਂ ਲੁਕੋ ਦਿੰਦੇ ਹਾਂ। ਇਹ ਪੱਗ ਹੈਗੀ ਆ ਸੈਮੀ ਪਟਿਆਲਾ ਸ਼ਾਹੀ ਪੱਗ, ਠੀਕ ਹੈ ਜੀ। ਇਹ ਨਾ ਤਾਂ ਇਹਦੇ ਪੱਗ ਦੇ ਲੜ ਜਿਹੜੇ ਆ ਉੱਪਰਲੇ ਪਾਸੇ ਸਿੱਧੇ ਫਰੰਟ ਤੋਂ ਕਦੇ ਨਹੀਂ ਦਿਖਣਗੇ ਤੁਹਾਨੂੰ ਕਿ ਉੱਪਰਲੇ ਪਾਸੇ ਕੀ ਹੋ ਰਿਹਾ। ਪਟਿਆਲਾ ਸ਼ਾਹੀ ਪੱਗ ਬਿਲਕੁਲ ਟੇਢੀ ਹੋ ਜਾਂਦੀ ਆ, ਠੀਕ ਹੈ ਜੀ। ਜਿਵੇਂ ਤੁਸੀਂ ਦੇਖਿਆ ਡਰਾਇੰਗ ਦੇ ਵਿੱਚ ਕਿ ਪਟਿਆਲਾ ਸ਼ਾਹੀ ਪੱਗ ਜਿਹੜੀ ਬਿਲਕੁਲ ਹੀ ਟੇਢੀ ਹੋ ਜਾਂਦੀ ਆ, ਅਤੇ ਇਹ ਥੋੜ੍ਹਾ ਜਿਹਾ ਡਿਫਰੈਂਸ ਹੀ ਹੁੰਦਾ ਹੈ, ਇੰਨਾ ਕੋਈ ਖਾਸ ਡਿਫਰੈਂਸ ਨਹੀਂ ਹੈਗਾ। ਸੋ ਜੀ, ਤੁਹਾਨੂੰ ਵੀਡੀਓ ਜੇ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਆਪਣੇ ਕਮੈਂਟ 'ਤੇ ਵਿਚਾਰ ਲਿਖ ਕੇ ਵੀ ਜ਼ਰੂਰ ਭੇਜਿਓ। ਸੋ ਜੇ ਇਸ ਤਰੀਕੇ ਨਾਲ ਤੁਸੀਂ ਕੰਟੈਂਟ ਦੇਖਣਾ ਪਸੰਦ ਕਰਦੇ ਹੋ ਐਂਡ ਦਸਤਾਰਾਂ ਦੀ ਸੋਹਣੀ ਵੀਡੀਓ ਦੇਖਣਾ ਪਸੰਦ ਕਰਦੇ ਹੋ ਐਂਡ ਦਸਤਾਰਾਂ ਨੂੰ ਸਜਾਉਣਾ ਅਤੇ ਉਹਨਾਂ ਦੇ ਟਿਊਟੋਰੀਅਲ ਲਾਈਕ ਕਰ ਦਿਓ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਬੈਲ ਆਈਕਨ ਦਬਾ ਕੇ ਰੱਖੋ। ਸੋ ਮਿਲਦੇ ਰਹਾਂਗੇ ਨਵੇਂ ਤੋਂ ਨਵੇਂ ਵੀਡੀਓਜ਼ ਲੈ ਕੇ। ਉਨੀ ਦੇਰ ਤੱਕ ਲਈ ਸਾਨੂੰ ਦੇ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।